ਨਹੀਂ ਅੱਜ ਮੇਰੀ ਗੱਲ ਸੁਣੋ, ਦੇਖ ਤਾਂ ਸਹੀ ਇੱਧਰ। ਹੁਣ ਅੱਜ ਪੜ੍ਹ ਲਿਆ ਸੀ ਕਿ ਧਿਆਨ ਇੱਧਰ ਹੀ ਰਿਹਾ ਯਾਰ, ਹੋਰ ਨਾ ਕਿਤੇ ਜਦੋਂ ਛੁੱਟੀ ਮਿਲਣੀ ਸਕੂਲੋਂ ਤਾਂ ਉਦੋਂ ਕਿਤੇ ਝੋਨਾ ਵੱਢ ਦੇਣਾ। ਪੜ੍ਹ ਤਾਂ ਲਈ, ਧਿਆਨ ਤਾਂ ਸੀਗਾ ਨਾ ਹਨਾ। ਮੈਂ ਜਾਂਦਾ ਵੇਖੂੰਗਾ ਯਾਰ, ਭੱਜ ਕੇ ਫਿਰ ਜਾਣਾ ਵੀ ਹੈ ਹੈਂ। ਨਹੀਂ ਬਾਹਲਾ ਧਿਆਨ ਤਾਂ ਮੈਨੂੰ ਲੱਗਦਾ ਇੱਧਰ ਹੀ ਹੋਊਗਾ ਹਨਾ ਬਈ ਯਾਰ, ਛੇਤੀ ਛੇਤੀ ਜਾਣਾ ਯਾਰ। ਹੁਣ ਸਪਲੈਂਡਰ ਨਹੀਂ ਲਿਆਇਆ ਹੁਣ ਹੈਂ, ਲਿਬੜ ਜੂਗਾ। ਵਾਹ ਠੀਕ ਹੈ ਯਾਰ।